ਇਹ ਇੱਕ ਕਮਾਲ ਦਾ ਅੱਖ ਦਾ ਮਾਡਲ ਹੈ। ਇਸ ਨੂੰ ਬਣਾਉਣ ਲਈ ਤੁਹਾਨੂੰ ਇੱਕ 15 ਸੈਂਟੀਮੀਟਰ ਡਾਇਆਮੀਟਰ ਦੀ ਪਲਾਸਟਿਕ ਬਾਲ, ਇੱਕ PVC ਪਾਈਪ ਅਤੇ ਇੱਕ ਅਕ੍ਰੈਲਿਕ ਡਿਸਕ ਦੀ ਲੋੜ ਪਏਗੀ। ਇੱਕ ਬਟਰ ਪੇਪਰ ਨੂੰ ਅਕ੍ਰੈਲਿਕ ਡਿਸਕ 'ਤੇ ਚਿਪਕਾ ਲਿਓ। ਇਹ ਡਿਸਕ ਇੱਕ ਸਕਰੀਨ ਦਾ ਕੰਮ ਕਰੇਗੀ ਜਿਸ 'ਤੇ ਸਾਨੂੰ ਤਸਵੀਰ ਨਜ਼ਰ ਆਏਗੀ। ਹੁਣ ਤੁਸੀਂ PVC ਟਿਊਬ ਦੇ ਸਿਰੇ 'ਤੇ ਗੋਂਦ ਲਾ ਦਿਓ ਅਤੇ ਉਸ ਨੂੰ ਅਕ੍ਰੈਲਿਕ ਦੇ ਡਿਸਕ ਦੇ ਨਾਲ ਜੋੜ ਦਿਓ। ਹੁਣ ਪਲਾਸਟਿਕ ਬਾਲ ਨੂੰ ਵਿੱਚੋਂ ਕੱਟ ਕਰ ਦਿਓ ਅਤੇ ਉਸ ਦੇ ਇੱਕ ਸਿਰੇ 'ਤੇ ਛੋਟੀ ਅਤੇ ਦੂਜੇ ਸਿਰੇ 'ਤੇ ਥੋੜ੍ਹੀ ਜਿਹੀ ਵੱਡੀ ਮੋਰੀ ਕਰੋ। ਜਿਸ ਸਿਰੇ 'ਤੇ ਛੋਟੀ ਮੋਰੀ ਹੈ ਉੱਥੇ 1-10 ਸੈਂਟੀਮੀਟਰ ਫੋਕਲ ਲੰਬਾਈ ਵਾਲਾ ਕਨਵੈਕਸ ਲੈਂਸ ਚਿਪਕਾ ਦਿਓ ਅਤੇ ਜਿਸ ਸਿਰੇ 'ਤੇ ਵੱਡੀ ਮੋਰੀ ਕੀਤੀ ਹੈ ਉੱਥੇ PVC ਟਿਊਬ ਘੁਸਾ ਦਿਓ। ਇਹ PVC ਪਾਈਪ ਕੁਝ ਇਸ ਤਰ੍ਹਾਂ ਮੋਰੀ ਵਿੱਚ ਘੁਸਾਓ ਕਿ ਉਹ ਆਰਾਮ ਦੇ ਨਾਲ ਅੰਦਰ ਬਾਹਰ ਹੋ ਸਕੇ। ਹੁਣ ਪਲਾਸਟਿਕ ਦੇ ਬਾਲ ਨੂੰ ਟੇਪ ਦੇ ਨਾਲ ਚਿਪਕਾ ਦਿਓ। ਇਸ ਤਰ੍ਹਾਂ ਅੱਖ ਦਾ ਮਾਡਲ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਜਾਏਗਾ। ਹੁਣ PVC ਪਾਈਪ ਨੂੰ ਅੰਦਰ ਬਾਹਰ ਕਰਕੇ ਤਸਵੀਰ ਨੂੰ ਸਹੀ ਤਰੀਕੇ ਨਾਲ ਵੇਖਿਆ ਜਾ ਸਕਦਾ ਹੈ। ਹੁਣ ਤੁਸੀਂ ਪਾਈਪ ਵਿੱਚੋਂ ਤਸਵੀਰ ਨੂੰ ਵੇਖਣ ਦੀ ਕੋਸ਼ਿਸ਼ ਕਰੋ। ਤੁਹਾਨੂੰ ਉਲਟਾ ਬੰਦਾ ਤੁਰਦਾ ਨਜ਼ਰ ਆਏਗਾ। ਤੁਸੀਂ ਇਸ ਨਾਲ ਕੋਈ ਵੀ ਹੋਰ ਨਜ਼ਾਰਾ ਵੀ ਵੇਖ ਸਕਦੇ ਹੋ। ਬਿਲਕੁਲ ਇਸੇ ਤਰੀਕੇ ਦੇ ਨਾਲ ਅਸਲੀ ਅੱਖ ਵੀ ਕੰਮ ਕਰਦੀ ਹੈ।